ਮੇਰਾ ਨਾਮ ਹੈ ਤੁਰਾਬ ਰਜ਼ਾ ਔਰ ਅਸੀਂ ਅੱਜ ਆਏ ਹਾਂ ਮਾਈਗ੍ਰੇਸ਼ਨ ਦੇ ਪੋਡਕਾਸਟ ਵਿੱਚ। ਅੱਜ ਦਾ ਪੋਡਕਾਸਟ ਪੰਜਾਬੀ ਜ਼ੁਬਾਨ ਵਿੱਚ ਹੋਏਗਾ ਔਰ ਅਸੀਂ ਸਵਾਲ ਪੁੱਛਾਂਗੇ ਸਟੂਡੈਂਟ ਵੀਜ਼ਾ ਤੋਂ ਰਿਲੇਟਡ। ਕੋਸ਼ਿਸ਼ ਕਰਾਂਗੇ ਕਿ ਅਸੀਂ ਸਰ ਨਾਸਿਰ ਕੋਲੋਂ ਇਹਨਾਂ ਦੇ ਜ਼ਿਆਦਾ ਤੋਂ ਜ਼ਿਆਦਾ ਜਵਾਬ ਲੈ ਸਕੀਏ ਔਰ ਸਟੂਡੈਂਟ ਵੀਜ਼ਾ ਤੋਂ ਰਿਲੇਟਡ ਸਵਾਲਾਂ ਨੂੰ ਕਵਰ ਕਰ ਸਕੀਏ। ਹਾਂਜੀ, ਬੜੀ ਮਿਹਰਬਾਨੀ ਜੀ, ਤੁਸੀਂ ਮੈਨੂੰ ਆਪਣੇ ਪੰਜਾਬੀ ਪੋਡਕਾਸਟ 'ਤੇ ਬੁਲਾਇਆ ਤੇ ਇਹ ਮੇਰੀ ਬੜੀ ਫੇਵਰਟ ਜ਼ੁਬਾਨ ਹੈ ਤੇ ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਮੈਂ ਖੁੱਲ੍ਹ ਡੁੱਲ ਕੇ ਗੱਲਾਂ ਕਰ ਸਕਾਂ ਜਿਹੜੀਆਂ ਸਟੂਡੈਂਟਸ ਦੇ ਦਿਮਾਗ 'ਚ ਹੁੰਦੀਆਂ ਨੇ, ਦਿਲ 'ਚ ਹੁੰਦੀਆਂ ਨੇ ਤੇ ਜਾਂ ਇਹਨਾਂ ਦੇ ਡਿਸਕਸ਼ਨ ਦਾ ਹਿੱਸਾ ਹੁੰਦਾ ਜਿਹੜਾ ਇਹਨੇ ਵਹਿਮ 'ਚ ਵੀ ਹੁੰਦੀਆਂ ਨੇ। ਮੇਰਾ ਖਿਆਲ ਹੈ ਕੋਸ਼ਿਸ਼ ਕਰਕੇ ਉਹਨੂੰ ਸਾਰੇ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਨੇ ਤਾਂ ਕਿ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਨਾ ਜਾਣਦਿਆਂ ਹੋਇਆ ਆਪਣਾ ਨੁਕਸਾਨ ਕਰ ਬੈਂਦੇ ਨੇ, ਅਸੀਂ ਉਹਨੂੰ ਵੀ ਕਵਰ ਕਰ ਲਈ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਸਭ ਤੋਂ ਪਹਿਲਾ ਸਵਾਲ ਸਰ ਇਹ ਦੱਸੋ ਕਿ ਅੱਜ ਕੱਲ੍ਹ ਸਟੂਡੈਂਟ ਵੀਜ਼ਾ ਦੇ ਰਿਫਿਊਜ਼ਲ ਬਹੁਤ ਜ਼ਿਆਦਾ ਹੋ ਰਹੇ ਨੇ। ਕੋ ਥੋੜਾ ਜਿਹਾ ਇਸ ਤੇ ਚਾਨਣ ਪਾਓ ਕਿ ਕੀ ਰੀਜ਼ਨ ਨੇ ਔਰ ਕੀ ਡਿਪਾਰਟਮੈਂਟ ਅਪਰੋਚ ਲੈ ਰਿਹਾ। ਅੱਛਾ, ਸਾਰਿਆਂ ਨਾਲ ਪਹਿਲੀ ਗੱਲ ਹੈ ਕਿ ਜਿਹੜੇ ਰਿਫਿਊਜ਼ਲ ਹੋ ਰਹੇ ਨੇ ਨਾ, ਇਹ ਬਹੁਤ ਜ਼ਿਆਦਾ ਹਰ ਇੱਕ ਦਿਨ ਹੀ ਹੋ ਰਹੇ। ਮਸਲਨ ਅਗਰ ਕੋਈ ਹਾਇਰ ਐਜੂਕੇਸ਼ਨ 'ਚ ਹੋਵੇ ਤੇ ਉਹਦੇ ਘੱਟ ਰਿਫਿਊਜ਼ਲ ਹੋ ਰਹੇ ਨੇ। ਅਗਰ ਵੇਖੋ ਕੋਈ ਮਾਸਟਰ ਟੂ ਮਾਸਟਰ ਜਾ ਰਿਹਾ, ਉਹਨੂੰ ਐਕਸਟੈਂਸ਼ਨ ਚਾਹੀਦੀ, ਉਹਦਾ ਤਾਂ ਰਿਫਿਊਜ਼ਲ ਬਹੁਤ ਘੱਟ ਹੈ। ਇਸੇ ਤਰ੍ਹਾਂ ਕੋਈ ਬੈਚਲਰਸ ਤੋਂ ਕੋਈ ਐਕਸਟੈਂਸ਼ਨ ਲੈ ਰਿਹਾ ਤੇ ਉਹਦਾ ਵੀ ਰਿਫਿਊਜ਼ਲ ਘੱਟ ਹੈ। ਰਿਫਿਊਜ਼ਲ ਜਿਹੜੇ ਹੋ ਰਹੇ ਨੇ ਉਹ ਜ਼ਿਆਦਾ ਹੋ ਰਹੇ ਨੇ ਇਹਨਾਂ ਦੇ ਵੈਟ ਕੋਰਸਿਸ ਵਾਲੇ, ਲੇਕਿਨ ਉਹ ਨਹੀਂ ਵੈਟ ਕੋਰਸਿਸ ਵਾਲੇ ਕਿ ਹਰ ਇੱਕ ਦੇ ਉਹ ਅੰਨੇਵਾਹ ਕਰਦੇ ਪਏ ਨੇ, ਇੰਜ ਕੁਛ ਵੀ ਨਹੀਂ ਹੈ। ਉਹ ਲੋਕ ਜਿਨ੍ਹਾਂ ਨੇ ਪਿੱਛੇ ਜਾਂ ਤੇ ਕੋਈ ਗੈਪ ਰੱਖਿਆ ਜਾਂ ਕੋਈ ਬ੍ਰੀਚ ਸੀ ਜਾਂ ਉਹ ਜਸਟੀਫਾਈ ਨਹੀਂ ਚੀਜ਼ਾਂ ਨੂੰ ਆਪਣੀ ਨੂੰ ਕਰ ਸਕੇ, ਉਹਨਾਂ ਦੇ ਰਿਫਿਊਜ਼ਲ ਹੋ ਰਹੇ ਨੇ। ਇੰਜ ਨਹੀਂ ਹੈ ਕਿ ਡਿਪਾਰਟਮੈਂਟ ਅੰਨੇਵਾਹ ਲੈ ਕੇ ਪਿੱਛੇ ਚੜਿਆ ਡਾਂਗ ਲੈ ਕੇ ਤੇ ਉਹ ਹਰ ਇੱਕ ਨੂੰ ਰਿਫਿਊਜ਼ ਕਰ ਰਿਹਾ। ਡਿਪਾਰਟਮੈਂਟ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਅਗਰ ਉਹ ਇਹ ਕੰਮ ਅੰਨੇਵਾਹ ਕਰਨਗੇ, ਦੋ ਚੀਜ਼ਾਂ ਨੇ, ਰੂਲ ਆਫ ਲਾ ਵੀ ਕਿਸੇ ਸ਼ੈ ਦਾ ਨਾ ਹੈ, ਦੂਸਰਾ ਕਿ ਟ੍ਰਿਬਿਊਨਲ ਦੇ ਵਿੱਚ ਵੀ ਤੇ ਇਹਨਾਂ ਦੇ ਹੀ ਨੇ ਨਾ ਉਹ ਸਾਰੇ ਕੇਸਿਸ ਜਾਣੇ ਤੇ ਟ੍ਰਿਬਿਊਨਲ ਦਾ ਜਿਹੜਾ ਕੰਮ ਵੱਧ ਜਾਏਗਾ ਤੇ ਟ੍ਰਿਬਿਊਨਲ ਵਾਲੇ ਵੀ ਇਹੀ ਪੁੱਛਣਗੇ ਕਿ ਭਾਈ ਜੀ ਅਸੀਂ ਤੇ ਆਪਣਾ ਕੰਮ ਕਰ ਰਹੇ ਹਾਂ, ਤੁਸੀਂ ਕੀ ਕਰ ਰਹੇ ਹੋ। ਅਗਰ ਕੋਈ ਅਨਨੈਸੈਸਰੀ ਰਿਫਿਊਜ਼ਲ ਆਉਂਦੇ ਨੇ ਤੇ ਅਨਨੈਸੈਸਰੀ ਰਿਫਿਊਜ਼ਲ ਤੇ ਬਹੁਤ ਘੱਟ ਨੇ, ਲੇਕਿਨ ਲੌਜੀਕਲ ਰਿਫਿਊਜ਼ਲ ਜ਼ਿਆਦਾ ਨੇ। ਉਹ ਇੰਜ ਹੀ ਨੇ ਕਿ ਉਹ ਬੇਸਿਕਲੀ ਜਿਨ੍ਹਾਂ ਦੇ ਕੋਈ ਗੈਪ ਨੇ ਜਾਂ ਕੋਈ ਬ੍ਰੀਚ ਹੋਏ ਦੇ ਨੇ ਜਾਂ ਐਪਲੀਕੇਸ਼ਨ ਠੀਕ ਤਰੀਕੇ ਨਾਲ ਨਹੀਂ ਕੀਤੀ ਤੇ ਉਹਨਾਂ ਦੇ ਰਿਫਿਊਜ਼ਲ ਜ਼ਿਆਦਾ ਨੇ। ਬਾਕੀ ਤੇ ਠੀਕ ਚੱਲ ਰਿਹਾ ਬਿਜ਼ਨਸ ਐਜ਼ ਯੂਜੂਅਲ। ਇੱਕ ਰਿਫਿਊਜ਼ਲ ਦੀ ਰੀਜ਼ਨ ਬੜੀ ਵੇਖਣ ਨੂੰ ਮਿਲ ਰਹੀ ਹੈ ਰਿਲੇਟਿੰਗ ਟੂ ਫਾਈਨੈਂਸ਼ੀਅਲ ਡਾਕੂਮੈਂਟ ਜਾਂ ਜੈਨੂਇਨ ਐਕਸੈਸ ਟੂ ਫਾਈਨੈਂਸ। ਇਹਦੇ ਬਾਰੇ ਤੁਹਾਡੀ ਕੀ ਰਾਏ ਹੈ? ਅੱਛਾ, ਉਹਨੂੰ ਅਗਰ ਇਹ ਵੇਖੇ ਕਿ ਜਿਹੜਾ ਵੀ ਅਸੀਂ ਆਨੇ ਆ ਮਤਲਬ ਆਫਸ਼ੋਰ ਤੋਂ ਵੀਜ਼ਾ ਪਾ ਕੇ ਤੇ ਅਸੀਂ ਕਹਿੰਦੇ ਆ ਜੀ ਸਾਡੇ ਕੋਲ ਫੰਡਸ ਹੈ ਨੇ, ਫਾਈਨੈਂਸ਼ੀਅਲ ਡਾਕੂਮੈਂਟ ਸਾਡੇ ਕੋਲ ਹੈ ਨੇ। ਅੱਛਾ, ਹੁਣ ਜਦੋਂ ਐਕਸਟੈਂਸ਼ਨ ਪਾਉਣ ਗਏ ਤੇ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਉਸ ਅਰਸੇ ਦੇ ਦਰਮਿਆਨ ਜਦੋਂ ਇਹ ਸਟੂਡੈਂਟ ਰਹੇ ਕਦੀ ਵੀ ਆਫਸ਼ੋਰ ਤੋਂ ਪੈਸੇ ਨਹੀਂ ਮੰਗਾਏ। ਅੱਛਾ, ਇੱਕ ਤੇ ਇਹ ਗਲਤੀ ਹੋਈ ਹੁੰਦੀ ਏ, ਡਿਪਾਰਟਮੈਂਟ ਪੁੱਛਦਾ ਹੈ ਕਿ ਭਾਈ ਜੀ ਤੁਸੀਂ ਦੱਸ ਕੇ ਤੇ ਇਹ ਆਏ ਸਾਓ ਕਿ ਮੇਰੇ ਕੋਲ ਪੈਸੇ ਨੇ ਔਰ ਮੈਨੂੰ ਕੋਈ ਵੀ ਸਪਾਂਸਰ ਕਰ ਰਿਹਾ ਏ, ਮੈਂ ਉਹ ਸਪਾਂਸਰ ਜਿਹੜਾ ਏ ਮੈਨੂੰ ਮੇਰੀ ਫੀਸਾਂ ਵੀ ਦੇਗਾ ਔਰ ਰਹਿਣ ਦੇ ਮੇਰੇ ਪੈਸੇ ਵੀ ਦੇਗਾ। ਹੁਣ 2 ਸਾਲ ਹੋ ਗਏ ਨੇ, ਤੁਸੀਂ ਦੇ ਅੱਜ ਤੱਕ ਕੋਈ ਉਥੋਂ ਤੇਲਾ ਵੀ ਨਹੀਂ ਮੰਗਾਇਆ ਤੇ ਤੁਸੀਂ ਇਹਨੂੰ ਜਸਟੀਫਾਈ ਕਰੋ। ਔਨ ਟੌਪ ਆਫ ਦੈਟ ਕੀ ਹੁੰਦਾ ਹੈ ਕਿ ਡਿਪਾਰਟਮੈਂਟ ਇਹ ਕਹਿੰਦਾ ਏ ਕਿ ਅਗਰ ਤੁਸੀਂ ਆਪਣੀ ਬੈਂਕ ਸਟੇਟਮੈਂਟ ਲਾਈ ਦੀ ਏ ਤਾਂ ਮੈਨੂੰ ਇਹ ਤੇ ਦੱਸੋ ਕਿ ਇੰਨਾ ਕੰਮ ਤੁਸੀਂ ਇੰਜ ਕੀਤਾ। ਮਸਲਨ ਬਹੁਤ ਸਾਰੇ ਐਸੇ ਲੋਕ ਨੇ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਸ਼ਾਇਦ ਚੀਜ਼ਾਂ ਰਿਕਾਰਡ ਨਹੀਂ ਹੋ ਰਹੀਆਂ, ABN ਤੇ ਅਸੀਂ ਕੰਮ ਕਰਨੇ ਆ ਪਏ। ਹੁਣ ABN ਤੇ ਜਿਹਨੇ ਕੰਮ ਕੀਤਾ ਉਹਨੇ ਜਦੋਂ ਕੰਮ ਤੇ ਕਰ ਲਿਆ ABN ਨੂੰ ਤੇ ਜਸਟੀਫਾਈ ਕਰਾ ਕੇ ਇਨਵਾਇਸ ਲੈ ਲਈ। ਹੁਣ ਅਗਰ ਅਸੀਂ ਉਹਨੂੰ ਵੇਖੀਏ ਲੌਜੀਕਲੀ ਕਿ ਕਿਸੇ ਨੂੰ 48 ਆਵਰਸ ਅਲਾਓ ਸਨ ਸਟੂਡੈਂਟ ਵੀਜ਼ੇ ਦੇ ਉੱਤੇ ਔਰ ਅਗਰ ਉਹ ਪੈਸੇ ਦੇ ਨਾਲ ਅਗਰ ਡਿਵੀਜ਼ਨ ਕਰਵਾਈ ਅਸੀਂ ਤਾਂ ਉਹ ਪਤਾ ਲੱਗਾ ਕਿ ਉਹਦਾ ਜਿਹੜਾ ਪਰ ਆਵਰ ਰੇਟ ਨਿਕਲਿਆ ਕਿਸੇ ਦਾ $60 ਨਿਕਲ ਆਇਆ, ਕਿਸੇ ਦਾ $70 ਨਿਕਲ ਆਇਆ। ਉਹ ਇਹ ਕਹਿੰਦੇ ਨੇ ਕਿ ਐਸੀ ਕਿਹੜੀ ਗੱਲ ਤੁਸੀਂ ਕਰਦੇ ਹੋ ਪਏ ਕਿ ਤੁਸੀਂ ਇੰਨੇ ਜ਼ਿਆਦਾ ਪੈਸੇ ਕਮਾ ਰਹੇ ਹੋ। ਤੇ ਉਹ ਫਾਈਨੈਂਸ਼ੀਅਲਸ ਜਿਹੜੇ ਨੇ ਨਾ ਉਹਨੂੰ ਬੜੇ ਗੌਰ ਨਾਲ ਡਿਪਾਰਟਮੈਂਟ ਵੇਖਦਾ ਪਿਆ। ਇਹਦੇ ਹਵਾਲੇ ਨਾਲ ਬੜਾ ਕੇਅਰਫੁਲ ਰਹਿਣਾ ਪਵੇਗਾ ਅਗਰ ਕਿਸੇ ਨੂੰ ਐਕਸਟੈਂਸ਼ਨ ਚਾਹੀਦੀ ਹੈ ਜਾਂ ਕੋਈ ਹੋਰ ਵੀ ਵੀਜ਼ਾ ਪਾਉਣਾ ਹੈ, ਕਿਉਂਕਿ ਡਿਪਾਰਟਮੈਂਟ ਦੇ ਸਾਹਮਣੇ ਸਾਰਾ ਰਿਕਾਰਡ ਆ ਜਾਂਦਾ, ਤੁਸੀਂ ਆਪ ਹੀ ਦੇਣਾ, ਉਹਨੇ ਆ ਤੁਹਾਡੇ ਕੋਲ ਹੀ ਮੰਗਣਾ ਤੇ ਤੁਸੀਂ ਇਹਨੂੰ ਸਬਮਿਟ ਕਰਾਉਣਾ। ਇੱਕ ਹੋਰ ਸਵਾਲ, ਫੰਡਸ ਦੀ ਕੈਲਕੂਲੇਸ਼ਨ। ਜਦੋਂ ਤੁਸੀਂ ਸਟੂਡੈਂਟ ਵੀਜ਼ਾ ਲੌਂਚ ਕਰਨਾ ਹੈ ਤੇ ਫੰਡਸ ਕਿਸ ਤਰ੍ਹਾਂ ਕੈਲਕੂਲੇਟ ਕਰੋ, ਕਿਉਂਕਿ ਪਿੱਛੇ ਵੇਖਣ 'ਚ ਆਇਆ ਹੈ ਕਿ ਕਾਫੀ ਸਾਰੇ ਵੀਜ਼ੇ ਇਸ ਗੱਲ ਤੋਂ ਰਿਫਿਊਜ਼ ਹੋਏ ਨੇ ਕਿ ਤੁਸੀਂ ਥੋੜੇ ਫੰਡਸ ਸ਼ੋ ਕਰਵਾਏ ਨੇ। ਇਹਦੇ ਬਾਰੇ ਤੁਸੀਂ ਗਾਈਡ ਕਰੋ। ਯਾਰ ਇਹਦਾ ਬੜਾ ਫਾਰਮੂਲਾ ਬੜਾ ਸਿੱਧਾ ਹੈ, ਇਹ ਇਹਨਾਂ ਕੋਈ ਅੰਦਾਜ਼ਾ ਨਹੀਂ ਲਾਣਾ, ਸਿੱਧਾ ਮੈਥ ਹੈ। ਇਹਨਾਂ ਇਹ ਆਖਿਆ ਕਿ ਸਾਲ ਦਾ ਤੁਸੀਂ ਅਗਰ ਤੁਹਾਡਾ ਕੋਰਸ 1 ਸਾਲ ਤੇ ਜਾਂ 1 ਸਾਲ ਤੋਂ ਜ਼ਿਆਦਾ ਦਾ ਹੈ ਤੇ ਤੁਸੀਂ ਸਾਲ ਦੇ ਹਿਸਾਬ ਨਾਲ ਫੰਡਸ ਵਹਾਣੇ ਨੇ। ਅਗਰ ਤੁਹਾਡਾ ਕੋਰਸ 1 ਸਾਲ ਤੋਂ ਘੱਟ ਦਾ ਹੈ ਤੇ ਪ੍ਰੋਰਾਟਾ ਹੋਏਗਾ, ਠੀਕ ਹੈ। ਹੁਣ ਸਾਲ ਦਾ ਜਿਹੜਾ ਸਟੈਂਡਰਡ ਹੈ ਕਿ ਤੁਸੀਂ ਜਿਹੜੇ ਰਹਿਣ ਦੇ ਐਕਸਪੈਂਸ ਵਹਾਣੇ ਨੇ, ਇੱਕ ਸਿੰਗਲ ਐਪਲੀਕੈਂਟ ਨੇ ਉਹ ਵਹਾਣੇ ਨੇ $29,710 1 ਸਾਲ ਦੇ। ਉਹਦੇ ਬਾਅਦ ਨਾਲ ਟਰੈਵਲ ਐਕਸਪੈਂਸ ਉਹ ਕੋਈ 3000 ਉਹ ਲਾ ਲਵੋ, ਯਾਨੀ 32,710 ਤੇ ਆ ਹੋ ਗਿਆ।
ਔਨ ਟੌਪ ਆਫ ਦੈਟ ਅਗਰ ਤੇ ਸਾਲ ਦਾ ਕੋਰਸ ਹੈ ਤੇ 1 ਸਾਲ ਦੀ ਫੀਸ ਯਾਨੀ ਉਹਦੇ ਵਿੱਚ ਪਵੇਗੀ। ਫੀਸ $16,000 ਹੈ। ਇਹਦਾ ਇਹ ਮਤਲਬ ਹੋਇਆ ਕਿ 48,710 ਤੁਸੀਂ ਬਹਾਨੇ ਨੇ ਕਿ ਬਈ ਮੇਰੇ ਕੋਲ ਐਕਸੈਸਿਬਲ ਫੰਡਸ ਪਏ ਦੇ ਨੇ। ਤੇ ਇਹਦਾ ਇੱਕ ਫਾਰਮੂਲਾ ਹੈ, ਇਹਦਾ ਕੋਈ ਗੈਸ ਨਹੀਂ ਹੁੰਦਾ, ਫਾਰਮੂਲਾ ਹੈ, ਉਹਦੇ ਮੁਤਾਬਕ ਹੀ ਚੱਲਣਾ ਹੁੰਦਾ। ਔਨ ਟੌਪ ਆਫ ਦੈਟ ਤੁਸੀਂ ਇਹ ਕਰ ਸਕਦੇ ਹੋ, ਮਸਲਨ ਅਗਰ ਤੁਸੀਂ PKR 'ਚ ਵਹਾ ਰਹੇ ਹੋ ਜਾਂ ਇੰਡੀਅਨ ਰੁਪੀ 'ਚ ਵਹਾ ਰਹੇ ਹੋ ਤੇ ਕੋਸ਼ਿਸ਼ ਕਰੋ ਕਿ ਕੇਸ ਆਫਿਸਰ ਨੂੰ ਉਸ ਟਾਈਮ ਦਾ ਕਨਵੀਨੀਅਨ ਰੇਟ ਲਾ ਕੇ ਦੱਸ ਛੜੋ। ਮਸਲਨ ਹੋ ਸਕਦਾ ਉਹ $2 ਜਿਹੜਾ ਹੈ ਉਹ ਹੋਏ 180 ਦਾ, ਲੇਕਿਨ ਜਦੋਂ ਕੇਸ ਆਫਿਸਰ ਨੇ ਫਾਈਲ ਖੋਲੀ ਤੇ ਉਹ ਹੋ ਗਿਆ 185 ਦਾ। ਉਹ ਪਤਾ ਲੱਗਾ ਕਿ ਜਿਹੜੇ ਪੈਸੇ ਤੁਸੀਂ ਸ਼ੋਅ ਕਰਾਏ ਦੇ ਨੇ ਉਹ ਘੱਟ ਨਹੀਂ ਹੈ, ਜ਼ਿਆਦਾ ਨੇ, ਜਾਂ 175 ਦਾ ਹੋ ਗਿਆ। ਤੇ ਉਹ ਵੇਰੀਏਸ਼ਨ ਤੋਂ ਬਚਣ ਵਾਸਤੇ ਕੋਸ਼ਿਸ਼ ਇਹ ਕਰੋ ਕਿ ਤੁਸੀਂ ਕੇਸ ਆਫਿਸਰ ਨੂੰ ਨਾਲ ਦੱਸ ਦਿਓ ਕਿ ਵੀ ਅੱਜ ਦੇ ਰੇਟ ਦੇ ਹਿਸਾਬ ਨਾਲ ਲਾ ਰਿਹਾ ਵਾਂ ਤੇ ਮੈਨੂੰ ਅੱਜ ਦੇ ਰੇਟ ਦੇ ਹਿਸਾਬ ਨਾਲ ਮੇਰੇ ਇੰਨੇ ਡਾਲਰ ਬਣਦੇ ਨੇ, ਤਾਂ ਕਿ ਉਹਦੇ ਵਿੱਚ ਜਿਹੜੀ ਕੋਈ ਡਿਸਕ੍ਰਿਪੈਂਸੀ ਉਹ ਵੀ ਕਲੀਅਰ ਹੋ ਜਾਏ। ਕਿਉਂਕਿ ਕੇਸ ਆਫਿਸਰ ਨੇ 6 ਮਹੀਨੇ ਬਾਅਦ ਜਾ ਕੇ ਅਗਰ ਫਾਈਲ ਖੋਲਣੀ ਹੈ ਜਾਂ ਉਹਨਾਂ ਨੇ ਕੋਈ 3 ਮਹੀਨੇ ਬਾਅਦ ਜਾ ਕੇ ਫਾਈਲ ਖੋਲਣੀ ਹੈ ਤੇ ਉਹਨੇ ਤੇ ਆਪਣੇ ਹਿਸਾਬ ਨਾਲ ਕਰਨਾ ਹੈ, ਉਹਨੇ ਆਪਣੇ ਹਿਸਾਬ ਨਾਲ ਚੱਲਣਾ ਹੈ। ਤੇ ਜੇ ਵੇਰੀਏਸ਼ਨ ਡਾਲਰ 'ਚ ਆਈਏ ਨਾ ਕਿ ਤੁਹਾਡੇ ਪੈਸੇ ਪੂਰੋ-ਪੂਰ ਵੀ ਹੋ ਰਹੇ ਨੇ ਨਾ, ਤੇ ਅਗਰ ਪੂਰੋ-ਪੂਰ ਪਾਏ ਦੇ ਨੇ ਤੇ ਡਾਲਰ ਦਾ ਰੇਟ ਉੱਤੇ ਥੱਲੇ ਹੋਇਆ ਨਾ ਤੇ ਉਹਦੀ ਵਜ੍ਹਾ ਨਾਲ ਰਿਫਿਊਜ਼ਲ ਆ ਸਕਦਾ। 15 ਮਾਰਚ 2025 ਇੱਕ ਐਸੀ ਡੇਟ ਹੈ ਜਿੰਦੇ ਵਿੱਚ ਬੇਸ਼ੁਮਾਰ ਸਟੂਡੈਂਟਸ ਦੇ ਵੀਜ਼ਾ ਐਕਸਪਾਇਰ ਹੋ ਰਹੇ ਨੇ ਔਰ ਉਹ ਐਕਸਟੈਂਸ਼ਨ ਦੀ ਤਰਫ ਜਾ ਰਹੇ ਨੇ। ਐਸੇ ਸਟੂਡੈਂਟਸ ਵਾਸਤੇ ਤੁਹਾਡੀ ਕੀ ਐਡਵਾਈਸ ਹੈ, ਕਿਸ ਚੀਜ਼ ਨੂੰ ਉਹ ਮੱਦੇਨਜ਼ਰ ਰੱਖਣ? ਦੇਖੋ, ਜਨਵਰੀ 2025 ਚੜ੍ਹ ਗਿਆ, ਠੀਕ ਹੈ। ਹੁਣ ਹੋ ਕੀ ਰਿਹਾ ਹੈ ਕਿ ਅਗਰ ਤੇ ਐਕਸਟੈਂਸ਼ਨ ਵਾਲੇ ਪਾਸੇ ਜਾਣਾ ਹੈ ਤੇ ਭਾਈ ਜੀ ਇਹ ਵੇਖੋ ਕਿ ਅੰਗਰੇਜ਼ੀ ਤੇ ਨਹੀਂ ਚਾਹੀਦੀ, ਇਹ ਵੇਖੋ ਕਿ ਮੈਨੂੰ ਫੰਡਸ ਚਾਹੀਦੇ ਨੇ ਤੇ ਮੈਂ ਫੰਡਸ ਕਿੰਨੇ ਚਾਹੀਦੇ ਨੇ ਤਿਆਰੀ ਹੁਣੇ ਲਾ ਲਵੋ। ਇਹ ਵੇਖੋ ਕਿ ਮੈਨੂੰ ਰਿਵਾਈਜ਼ਡ COE ਤੇ ਨਹੀਂ ਚਾਹੀਦੀ। ਇਹ ਵੇਖੋ ਕਿ ਮੈਂ ਅੱਗੋਂ ਪੈਕੇਜਡ ਕੋਰਸ ਨਹੀਂ ਕਿਸੇ ਨਾਲ ਕਰਨਾ ਤਾਂ ਕਿ ਮੈਂ ਹੁਣੇ COE ਸਿਕਿਉਰ ਕਰ ਲਾਂ। ਕਿ ਹੋ ਕੀ ਰਿਹਾ ਹੈ ਕਿ ਭਾਈ ਡਿਪਾਰਟਮੈਂਟ ਵਾਸਤੇ ਬੜਾ ਸੌਖਾ ਜਿਹਾ ਕੰਮ ਹੈ, ਆਰਾਮ ਦੇ ਨਾਲ ਉਹ ਤੁਹਾਨੂੰ ਰਿਫਿਊਜ਼ ਕਰ ਦੇਣ, ਲੇਕਿਨ ਜਿਹੜਾ ਪ੍ਰੋਵਾਈਡਰ ਜਾਂ ਜਿਹੜਾ ਕਾਲਜ ਯੂਨੀਵਰਸਿਟੀ ਹੈ ਉਹ ਵੀ ਇਹ ਵੇਖਦਾ ਹੈ ਕਿ ਇਹ ਜੈਨੂਇਨ ਸਟੂਡੈਂਟ ਹੈ ਕਿ ਨਹੀਂ ਹੈ। ਉਹ ਆਪਣਾ ਟਾਈਮ ਲੈ ਰਹੇ ਨੇ। ਮਸਲਨ ਪ੍ਰੋਵਾਈਡਰ ਨੇ ਆਪਣੀ ਇੱਜ਼ਤ ਬਚਾਉਣੀ ਹੈ, ਸਟੂਡੈਂਟ ਨੇ ਆਪਣਾ ਵੀਜ਼ਾ ਬਚਾਉਣਾ ਹੈ ਤੇ ਡਿਪਾਰਟਮੈਂਟ ਨੇ ਆਪਣਾ ਟਾਈਮ ਬਚਾਉਣਾ ਹੈ। ਇਹ ਸਾਰੀ ਸ਼ੈਵਾਂ ਨੂੰ ਅਗਰ ਅਸੀਂ ਅਲਾਈਨ ਕਰੀਏ ਤੇ ਇਹਦੇ ਵਾਸਤੇ ਸਲਾਹ ਇਹ ਹੀ ਹੈ ਕਿ ਭਾਈ ਤੁਸੀਂ ਆਪਣੀ COE, ਆਪਣੇ ਫੰਡਸ, ਆਪਣਾ ਅੰਗਰੇਜ਼ੀ ਵਾਲਾ ਜਿਹੜਾ ਖਾਨਾ ਹੈ ਉਹਨੂੰ ਟਿਕ ਕਰਕੇ ਰੱਖਣਾ, ਯਾਨੀ ਪਹਿਲੇ ਤੋਂ ਹੁਣੇ ਤੋਂ ਹੀ ਕਰਕੇ ਰੱਖਣਾ, ਆਖਰੀ ਟਾਈਮ ਤੇ ਨਹੀਂ ਛੱਡਣਾ। ਲੋਕੀ ਕਰਦੇ ਹੁੰਦੇ ਸਨ ਆਖਰੀ ਟਾਈਮ ਤੇ ਛੱਡਦੇ ਹਨ। 15 ਮਾਰਚ ਜਾਂ 15 ਸਤੰਬਰ ਵੀ ਐਸੀਆਂ ਡੇਟਾਂ ਨੇ ਕਿ ਅੰਨੇਵਾਹ ਲੋਕਾਂ ਦੇ ਵੀਜ਼ੇ ਐਕਸਪਾਇਰ ਹੋ ਰਹੇ ਹੁੰਦੇ ਨੇ, ਬਹੁਤ ਸਾਰਿਆਂ ਨੂੰ ਨਹੀਂ ਪਤਾ। ਤੇ ਭਾਈ ਜੀ 12 ਮਾਰਚ ਵੀ ਕਿਸੇ ਦਾ ਹੋ ਸਕਦਾ, ਤਾਂ ਆਪਣਾ ਵੀਵੋ ਧਿਆਨ ਨਾਲ ਵੇਖੋ। ਐਸੇ ਸ਼ਹਿਜ਼ਾਦੇ ਵੀ ਪਾਏ ਗਏ ਨੇ ਕਿ ਉਹਨਾਂ ਨੂੰ ਊਬਰ ਨੇ ਆਖਿਆ ਬਈ ਤੇਰਾ ਤਾਂ ਵੀਜ਼ਾ ਐਕਸਪਾਇਰ ਹੋ ਗਿਆ, ਤੂੰ ਕਿੰਝ ਕੰਮ ਕਰਨਾ ਪਿਆ, ਤੇ ਉਹ ਕਹਿੰਦਾ ਉਹ ਮੇਰੇ ਤਾਂ ਜ਼ਿਹਨ 'ਚ ਨਹੀਂ ਆਇਆ। ਤੇ ਇਹ ਵੀ ਵੇਖਣਾ ਹੈ, ਬੀ ਮਾਈਂਡਫੁਲ ਕਿ ਤੁਸੀਂ ਇੱਥੇ ਸਟੂਡੈਂਟ ਵੀਜ਼ੇ ਤੇ ਹੋ ਤੇ ਕੋਈ ਕੰਮ ਲੱਗ ਗਿਆ ਤੇ ਤੁਹਾਨੂੰ ਕੋਈ ਕੰਮ ਵੀ ਨਹੀਂ ਦੇਗਾ, ਤੇ ਅਗਰ ਵੀਜ਼ਾ ਐਕਸਪਾਇਰ ਹੋਇਆ ਤੇ ਫਿਰ ਤੁਹਾਡੀ ਜ਼ਿੰਮੇਵਾਰੀ ਵੀ ਸ਼ਾਇਦ ਕੋਈ ਨਾ ਲਏ। ਤੇ ਬੜੀ ਕੋਸ਼ਿਸ਼ ਕਰਕੇ ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲਣਾ ਹੈ, ਆਪਣੀ ਪਹਿਲੇ ਤੋਂ ਤਿਆਰੀ ਲਾ ਕੇ ਰੱਖੋ, ਆਹੀ ਟਾਈਮ ਤੇ ਨਹੀਂ ਛੱਡਣਾ। ਬੜੀ ਚੰਗੀ ਗੱਲ ਕੀਤੀ ਹੈ ਕਿ ਹਰ ਸਟੂਡੈਂਟਸ ਨੂੰ ਆਪਣਾ ਵੀਜ਼ਾ ਐਕਸਪਾਇਰੀ ਔਰ ਵੀਵੋ ਚੈੱਕ ਖੁਦ ਚੈੱਕ ਕਰਨਾ ਚਾਹੀਦਾ। ਔਰ ਇਨ ਕੇਸ ਅਗਰ ਕੋਈ ਭੁੱਲ ਜਾਂਦਾ ਹੈ ਤੇ ਉਹਦੇ ਵਾਸਤੇ ਕੀ ਆਪਸ਼ਨ ਹੋਏਗੀ ਆਫਟਰ ਦਾ ਐਕਸਪਾਇਰੀ ਆਫ ਏ ਸਟੂਡੈਂਟ? ਉਹਦੇ 'ਚ ਵੇਖੋ ਲਾਅ 'ਚ ਇੱਕ ਪ੍ਰੋਵੀਜ਼ਨ ਤੇ ਹੁੰਦੀ ਹੈ ਕਿ ਅਗਰ ਤੁਹਾਡਾ ਵਾਂਸ ਇਨ ਅ ਲਾਈਫ ਟਾਈਮ ਹੈ ਇੱਕ ਪੈਕੇਜ ਦਿੱਤਾ ਦਾ ਹੈ ਡਿਪਾਰਟਮੈਂਟ ਨੇ ਹਲੇ ਤੱਕ ਕਿ ਕਿਸੇ ਦਾ ਸਟੂਡੈਂਟ ਵੀਜ਼ਾ ਅਗਰ ਐਕਸਪਾਇਰ ਹੋ ਗਿਆ ਹੈ ਤਾਂ ਉਹਦੇ ਵਾਸਤੇ ਪ੍ਰੋਵੀਜ਼ਨ ਹੈ ਕਿ ਪਾ ਸਕਦਾ ਹੈ, ਪਰ ਵਿਦ ਸਮ ਕਾਸਟ। ਮਸਲਨ ਕਾਸਟ ਤੋਂ ਮੁਰਾਦ ਹੈ, ਹੋ ਸਕਦਾ ਹੈ ਉਹਨੂੰ ਵਰਕ ਰਾਈਟਸ ਨਾ ਮਿਲਣ, ਸਟੱਡੀ ਰਾਈਟਸ ਨਾ ਮਿਲਣ, ਜਾਂ ਸਟੱਡੀ ਰਾਈਟਸ ਮਿਲ ਜਾਣ ਵਰਕ ਰਾਈਟਸ ਨਾ ਮਿਲਣ। ਤੇ ਇਹ ਐਸਾ ਕੜਮੋਸੇ ਕਿ ਜਿਹੜੇ ਤੋਂ ਬਚਣਾ ਤੁਸੀਂ ਤੇ ਪਹਿਲੇ ਹੀ ਬਈ ਵੇਖ ਕੇ ਰੱਖੋ। ਇਹ ਕਿੱਡਾ ਕੋ ਕੰਮ ਹੈ ਵੀਵੋ ਚੈੱਕ ਕਰਨਾ, ਜਾ ਕੇ 5 ਮਿੰਟ ਦਾ ਵੀ ਕੰਮ ਨਹੀਂ। ਤੁਸੀਂ ਆਪਣੇ ਧਿਆਨ ਦੇ ਨਾਲ ਚੀਜ਼ਾਂ ਰੱਖਣੀਆਂ ਨੇ ਔਰ ਪਲਾਨ ਕਰਕੇ ਰੱਖਣਾ ਹੈ ਬਿਫੋਰ ਟਾਈਮ। ਫਿਲਹਾਲ ਵਾਸਤੇ ਇਹ ਸਵਾਲ ਮੇਰੇ ਦਿਨ 'ਚ ਆ ਰਹੇ ਸੀ ਜੋ ਅਸੀਂ ਸਰ ਨਾਸਿਰ ਕੋਲੋਂ ਪੁੱਛੇ ਨੇ। ਅਗਰ ਤੁਹਾਡੇ ਦਿਨ 'ਚ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਕਰੋ, ਪੁੱਛੋ, ਤਾਂ ਕਿ ਨੈਕਸਟ ਪੋਡਕਾਸਟ ਵਿੱਚ ਮੈਂ ਇਹਨਾਂ ਕੋਲੋਂ ਉਹਨਾਂ ਦਾ ਆਨਸਰ ਲੈ ਕੇ ਤੁਹਾਡੇ ਤੱਕ ਪਹੁੰਚਾ ਸਕਾਂ। ਥੈਂਕ ਯੂ ਵੈਰੀ ਮਚ।